अस्सलातु अस्सलामु अलैकुम या रसूलल्लाह, अस्सलातु अस्सलामु अलैकुम या हबीबल्लाह, अस्सलामु अलैकुम। नाज़रीन, तुसी वेख लो तुहाडा अपना यूट्यूब चैनल रूमी चिश्ती। असीं चूंकि ब्रीडिंग सीजन शुरू हो गया है तो दोस्तों की खिदमत विच अगेन हाज़र होए हैं बंगला गुगेरा। तुहानू जानवर विखावांगे इस पूरे महीने दो महीने के अंदर जिहड़े ब्रीडर ने, और कोशिश होएगी कि पंजाब दे एरिए दे मुख्तलिफ जिहड़े अच्छे जानवर ने वह विखाइए। इस सिलसिले की एक कड़ी जी है ना जी, वह राय साहबान को मिली है कि इन को एक बहुत ही अच्छा घोड़ा है जिहड़ा कि लास्ट ईयर भी तुसी वेखे होना है मेरे चैनल पर। तो मजीद तुहाडा तारुफ करवाने हैं मजीद राय साहब के नाल, और पूछने हैं इस घोड़े की डिटेल और दोस्तों सारे नाल शेयर करने हैं। अस्सलाम वालेकुम जी तमाम दोस्त जी। वालेकुम सलाम, की हाल ने जी सर? ठीक हो, राजी हो? अलहमदुलिल्लाह। राय साहब अपना की तारुफ है? जनाब पहली गल तो थोड़ा मैं शुक्रिया अदा करना कि तुसी इतनी दूर तो मेरे को तशरीफ ले आए। जनाब मेहरबानी। तो तारफ मेरा नाम जी उमर दराज है, फिरोका फैमिली ना मैं तलक रखना जी। जी नाजरीन, ये नाल नाल असी तमाम दोस्तों का जो शौक रखते हैं उन्हों का तुम तारुफ करवाइए जो डेरे के बैठे ने राय साहबान को। जी भाईजन अपना की तारुफ है जी? जनाब नवीद अब्बास जिठियाना खर। किस जगह तो जी? मौजा जिठियाना जी। मौजा जिठियाना। अपना नेजाबाजी का शौक है या नहीं? आप शौकिया रखे हुए हैं जी। शौकिया रखे। हाँ जी सर अपना की तारुफ है भाईजन? मेरा नाम जी अहमद अली जोईया है। ठीक है जी। चौहत्तर फाइवल साहिवाल की रहायश है। अच्छा जी जी। ते शौक दा शौक है जी। अच्छा जानवर रखे जी अपने? माशाल्लाह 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 जी। मैं सगैदी बरार शाह शिराजी अफवान मेर शाह तहसीलो जिला साहिवाल तो बिलोंग करना जी। मेरा नाम लता जी, मैं मौजा जिठियाना तू हाँ जी। मेरा नाम मोहम्मद अहमद है, फ्रॉम काड़ा तू बिलोंग करना मैं जी। भाई उमर दराज जी जी, इस तुहाडे डेरे ते पहुंचना होवे ते की लोकेशन है जी? साडा जी जिला उकाड़ा है जी जी। तसी मतलब बेडा खाना बंगला गुगेरा तहसील जिला उकाड़ा है। ठीक हो गया। ते ए साडा जी मौजा अलावल का ठट्टा है। ठीक है जी। खूब बाली वाला है जी। ठीक हो गया जी। हां जी, इन्हां नूं नूर शाह रोड लगदा है जी। अच्छा जी। हां जी, पीरां दे ठट्टे तो क्रॉस करके अग्गे ना अपना डेरा है जिथे घोड़ा मौजूद हुंदा जिथे आपां बैठे हैं। बैठे हैं बाली वाला खूब है ठट्टा अलावल का। हां जी, ब्रीड दे हवाले नाल जाइए ते ए केड़ी ब्रीड दे विच आएगा सर? अगर ब्रीड दे हवाले नाल जाइए बापलुए जुले सियाल वाले का बच्चा है। ठीक है जी। अगर मदर वाले जाइए तो यह ड्रैक ककिया वाले का है, वारिस बरवाने वाली गोड़ी का बच्चा है। मतलब जिहड़ा इनका नाना सी ना वह वारिस वाला हा, क्योंकि वह ब्लड लैंड ककिया च मौजूद है। ठीक है, तो इस तरीके कह सकते हो जी। अच्छा नैक्सट दोस्तों नाल शेयर करना चाहवागे कि बहुत सारे लोगों का इतने डिफरेंस आ जाता है राय दे विच। कुछ आते हैं जी असी नुकरा छापेदार नहीं कराना, कुछ आते असी चांदी नुकरा कराना। इनका किड़ा रंग है तुहाडे घोड़े का जिहड़ा? जी ये नुकरा है जी, और छोटे छोटे दिनार हैं इनदे विच। ठीक है, यानी तुसी इनू छापेदार नुकरा ही आखोगे? हां छापेदार नुकरा जी। ठीक हो गया जी। और ब्रीड दे विच अगर असी जावीए ते असी इनू देसी ब्रीड जिहड़ा है? हां प्योर देसी ब्रीड। सही हो गया जी जी जी। अच्छा सीजन दे विच असी तुहाडे कोल पुछांगे ते ऑफ सीजन के इनू तुसी खुराक की दिंदे हो, क्या सीजन दे विच खुराक बढ़ांदे हो जी? जी ठीक है जी। या पूरा साल एको ही खुराक चलती है? नहीं तला भाई, इना सर्दी की खुराक अलग होंगी है, गर्मी की मुख्तलिफ होंगी है। मतलब तुसी सर्दी च कह लो इलसी हालिया बाजरा। सही जी। असी सर्दी चो पाने तकरीबन एक माह। सही जी। गर्मी दे विच मैं ज्यादा जौ ते चना ए यूज करना। ठीक हो गया जी। ठीक हो गया। हां जी। अच्छा नेक्स्ट मैं पूछना चाहूंगा तुहाडे कोलों कि ये घोड़ा काम की करता है, कार की है इहदे कोल जी? जी ये निजाबाद या इहदी हिस्ट्री इच की कार है? सर जवान ही साढ़े को, क्योंकि मैं पहले भी इंटरव्यू दे कह चुके हैं कि जो ये चार महीने का सी ना जी जी, असा खुद परचेज किया जंग तो। ठीक है जी। हाँ जी, ये तैयार ही मैं किया खुद ही, तो उस तो बाद दुड़ाया भी मैं। पहले इस बार साढ़े राय मुहम्मद असलम मरहूम फौत हो चुके हैं जी। सही जी। उस तो बाद मेरे बहुत प्यारे भाई हैं राय बहावल शेर पिरोका छे सुत्री भी तू गढ़ फतेह शाह तू, वो इस टाइम दुड़ा रहे हैं जी। एक जलसा ना दुड़ाया जी। किस जगह से जी? वो काकू बख्शू जी। काकू बख्शू। अच्छा जी। तो दूसरा हर बंदे नूं अपनी चीज़ प्यारी लगती जी जी जी, चीज़ वो प्यारी होंदी जिहनूं लोग कहण जी जी। ठीक है, लोगों की राय असीं सुनी है ते असीं आए हैं जी जी, तुहानूं इहदे विच की चीज़ अच्छी लगती है? सर ओवरऑल बहुत प्यारा जानवर है। ठीक, बेशक कोई शक नहीं घोड़ियां दी, अगर इंडियन तुसीं खूबियां दे विच आ जाओ ना, ये लात दात खूबियां दा मालिक है। एक तां लंबर वन ब्रीडर अक्सर घोड़े तुसी वेखे उस मुठ्ठे बवा जांदे उमर दे लिहाज नाल,
मतलब डैमेज हो गया है ना, किसी की लत टुट गई है, किसी का रेशा शुरू हो गया है, या मुख्तलिफ जानवरों के मुठे बह गए, सही जी, उन्हों जी पाकिस्तान ब्रीड विच यूज किया जाता है। तुसी तला भाई, मैं दावे ना कह सकना, अल्लाह पाक का करोड़ शुक्र है, मेरे घोड़े विच इस टाइम कोई ऐसा ऐब नहीं है, चारे पैर तंदुरुस्त, हत्थां पैरां दा साफ सुथरा, बिल्कुल सही। हालांकि मेरी एक जाती राय यह है कि जिहड़ा ब्रीडर होना चाहिए ना, वह साफ सुथरा होना चाहिए है, बेशक, ठीक है, जिन्हां दे मुठे बैठे होवणगे, जिन्हां दे रेशे होवणगे, वह मतलब अगे औलाद विच भी घोड़े दी कंड नीवी होएगी, बहुत सारे मामलात होणगे जी। जी मेरा जी सब तो यह मेरा एक मिशन है जी ब्रीड, क्योंकि थानू पता है मेरे को अलहमदुल्ला 7-8 गुड़ियां भी हैं, ठीक है, फिर सानू एक ब्रीड का शौक है, मैं यार अगर मैं ही बनना है तो अगर लोगों भी मतलब इस तू ब्रीड दिती जाए, एक नाम पैदा होगा जी, नाम ही पैदा होगा, शौक भी डेवलप होगा, एक अच्छी ब्रीड आए, हाँ जी, सही जी। अलहमदुल्ला अल्लाह पाक का करोड़ शुक्र है, ये मैं दावे न कह सकना, मेरे उकाड़ा साहिवाल दे विच अगर जुल्ले सियाल दी ब्लड लैना है तो उमर दराज को ले, ये मैं दावे न कह सकना। चीज होर ऐड करता जावां, मैं पूछना है कि स्पेशली सीजन दे विच जिहड़ा सीजन तुहाडा शुरू होंदा गोड़ियां दा, किस टाइम ते शुरू होंदा पिया जी? साडा जी फरवरी विच, 10 फरवरी तो बाद गोड़ी, उदों खुराक जी जी नाल एक्स्ट्रा कोई लांदे हो जी? खुराक क्योंकि एक साडा घोड़ा है ना जी नेजाबाजी वाला, ਉਹਨੂੰ ਤੁਸੀਂ ਦਾਣਾ ਦੁਣਕਾ ਨਾ ਵੀ ਪਾਓ ਗੁਜ਼ਾਰਾ ਹੋ ਸਕਦਾ ਹੈ, ਲੇਕਿਨ ਇੱਕ ਬਰੀਡਰ ਐਸਾ ਘੋੜਾ ਹੈ ਕਿ ਇਹਨੂੰ ਦਾਣਾ, ਇਹਦਾ ਮਿਸਾਲਾ, ਇਹਦੇ ਤੇਲ, ਇਹਦੇ ਜੋ ਵੀ ਮਾਮਲਾਤ ਹੈ ਨਾ, ਉਹ ਸਾਡੇ 'ਤੇ ਫਰਜ਼ ਹੈ, ਕਿਉਂਕਿ ਅਸੀਂ ਇਹਨੂੰ ਖੁਰਾਕ ਅੱਛੀ ਦੇਵਾਂਗੇ ਤਾਂ ਇਹ ਬਰੀਡ ਕਰੇਗਾ, ਬਿਲਕੁਲ, ਔਰ ਲੋਕਾਂ ਦਾ ਵੀ ਫਾਇਦਾ ਹੋਵੇਗਾ। ਤੁਸੀਂ ਪਹਿਲੇ ਵੀ ਭੱਟੀ ਸਾਹਿਬ ਹੈਣ, ਰਾਏ ਸਾਹਿਬ ਹੈਣ, ਇਹਨਾਂ ਦੀ ਵੀ ਗੁੜੀਆਂ ਕਰਾਸ ਹੈ ਔਰ ਅਲਹਮਦੁਲਿਲਾ ਠਹਿਰੀਆਂ ਹਨ, ਬਿਲਕੁਲ, ਠੀਕ ਹੈ, ਔਰ ਤੁਸੀਂ ਮਤਲਬ ਇਹ ਸੀਜ਼ਨ ਵਿੱਚ ਅਲਹਮਦੁਲਿਲਾ ਲਾਤ ਦਾਤ ਗੋੜੀ ਕਰਾਸ ਹੋ ਚੁੱਕੀ ਹੈ ਜੀ, ਸਹੀ, ਔਰ ਗੋੜੀ ਦੀ ਤੁਸੀਂ ਗੋੜੇ ਦੀ ਬਾਡੀ ਸਟੈਕ ਵੀ ਚੈੱਕ ਕਰ ਸਕਦੇ ਹੋ, ਉਹਦੇ 'ਚ ਉਹਨੂੰ ਕਮਜ਼ੋਰੀ ਨਜ਼ਰ ਨਹੀਂ ਆ ਰਹੀ। ਅੱਛਾ, ਇੱਕ ਸਰ ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਜਿਹੜਾ ਨਾ ਜੀ ਨੁਕਰਾ ਘੋੜਾ ਰੱਖਿਆ ਹੋਇਆ ਹੈ ਜੀ ਜੀ, ਦੂਸਰੇ ਰੰਗਾਂ ਨੂੰ ਪਸੰਦ ਕਿਉਂ ਨਹੀਂ ਕਰਦੇ ਹੋ, ਤੁਹਾਡੀ ਕੀ ਰਾਏ? ਤੁਹਾਡੀ ਬਹੁਤ ਅੱਛੀ ਰਾਏ, ਹੋਣਾ ਚਾਹੀਦਾ ਹੈ, ਲੇਕਿਨ ਇਹ ਸਾਡਾ ਜਿਹੜਾ ਰਾਵੀ ਬੈਲਟ ਹੈ ਨਾ, ਸਾਹੀਵਾਲ ਕਹਿ ਲਓ, ਉਕਾੜਾ ਕਹਿ ਲਓ ਜੀ, ਇਹਦੇ 'ਚ ਜ਼ਿਆਦਾਤਰ ਲੋਕ ਨੁਕਰਾ ਪਸੰਦ ਕਰਦੇ ਹਨ, ਸਹੀ, ਕਿਉਂਕਿ ਮੇਰਾ ਜ਼ਾਤੀ ਵੀ ਇੱਕ ਸ਼ੌਕ ਹੈ ਨੁਕਰੇ ਦਾ, ਸਹੀ ਜੀ, ਹਾਂਜੀ, ਤੇ ਲੋਕਾਂ ਦੀ ਇੱਕ ਮਾਰਕੀਟ ਵੀ ਨੁਕਰੇ ਲੈ ਜੀ, ਸਹੀ ਜੀ, ਹਾਂਜੀ, ਤੇ ਮੈਂ ਲੋਕਾਂ ਨੂੰ ਤਾਂ ਨਹੀਂ, ਲੇਕਿਨ ਜਿਹੜਾ ਇੱਕ ਮੇਰੀ ਜ਼ਾਤੀ ਸ਼ੌਕ ਹੈ ਨਾ ਜੀ, ਉਹ ਨੁਕਰੇ ਤੇ, ਜਿਹੜਾ ਇਹ ਸ਼ੌਕ ਹੈ ਜੀ ਜੀ, ਕਿਆ ਹਰ ਬੰਦੇ ਨੂੰ ਰਾਸ ਹੈ, ਹਰ ਬੰਦਾ ਕਰ ਸਕਦਾ ਹੈ? ਸਰ ਅਗਰ ਮਿਹਨਤ ਕਰਨ ਨਾ, ਕੁਝ ਮੈਂ ਵੀ ਡੈਡੀ ਬੱਚੇ ਹੁੰਦੇ ਹਨ, ਗੋੜੀ ਰੱਖ ਲੈਂਦੇ ਹਨ, ਬੰਨ ਲੈਂਦੇ ਹਨ, ਉਹਨਾਂ ਦੀ ਖਿਦਮਤ ਨਾ ਕਰੇ, ਉਹ ਸ਼ੌਕ ਨੁਕਸਾਨ ਹੁੰਦਾ ਹੈ। ਅਗਰ ਮਿਹਨਤ ਕਰਨ, ਉਹਨਾਂ ਨੂੰ ਪ੍ਰੋਪਰ ਟਾਈਮ ਦੇਵੇਣ, ਉਹਨਾਂ ਨੂੰ ਸਮਝਣ, ਉਹਨੂੰ ਸਮਝਣ, ਇਹ ਸ਼ੌਕ ਵਰਗਾ ਸ਼ੌਕ ਜਮਿਆ ਹੀ ਕੋਈ ਨਹੀਂ ਜੀ, ਬਹੁਤ ਆਲਾ ਸ਼ੌਕ ਹੈ ਹਰ ਲਿਹਾਜ਼ ਨਾਲ ਜੀ। ਹਫ਼ਤੇ ਦੇ ਵਿੱਚ ਕਿੰਨੀਆਂ ਗੋੜੀਆਂ ਆ ਜਾਂਦੀਆਂ ਨੇ ਜੀ? ਪੀਰ ਸਾਹਿਬ ਇਹ ਨਾ ਸੀਜ਼ਨ ਹੈ, ਸੀਜ਼ਨ ਦੇ ਵਿੱਚ ਲਾਤ ਦਾਤ ਗੋੜੀ ਆਉਂਦੀ ਹੈ ਜੀ, ਸਹੀ ਜੀ, ਹਾਂਜੀ, ਕੁਝ ਦੋਸਤ ਟਾਈਮ ਟੇਬਲ ਬਣਾ ਕੇ ਆਉਂਦੇ ਹਨ, ਬਾਅਦ ਇਸ ਤਰ੍ਹਾਂ ਵੀ ਹੋ ਜਾਂਦਾ, ਲੋਕ ਰਾਬਤੇ ਤੋਂ ਬਗੈਰ ਵੀ ਆ ਜਾਂਦੇ ਹਨ, ਬਿਲਕੁਲ ਸਹੀ ਜੀ ਜੀ, ਇਸ ਤਰ੍ਹਾਂ ਹੁੰਦਾ ਜੀ, ਮਤਲਬ ਕਿ ਅਗਰ ਕੋਈ ਆ ਜਾਂਦਾ ਦਰਵਾਜ਼ੇ ਤੇ ਫਿਰ ਤੁਸੀਂ ਉਹਨੂੰ ਮਨਾ ਨਹੀਂ ਕਰ ਸਕਦੇ, ਉਹ ਇਤਨਾ ਸਫ਼ਰ ਕਰਕੇ ਆਉਂਦੇ ਹਨ, ਔਰ ਉਹਨਾਂ ਦਾ ਰਿਕਾਰਡ ਹੁੰਦਾ ਹੈ, ਕੱਲ ਨੂੰ ਅਗਰ ਕੋਈ ਬੰਦਾ ਤੁਹਾਡੇ ਕੋਲ ਬੱਚਾ ਪਰਚੇਜ਼ ਕੋਈ ਕਰਦਾ ਹੈ ਕਿਸੇ ਕੋਲੋਂ, ਤੇ ਤੁਹਾਡੇ ਕੋਲ ਕਾਲ ਕਰੇ, ਤੇ ਤੁਹਾਡੇ ਕੋਲ ਉਹਦਾ ਰਿਕਾਰਡ ਹੋਏਗਾ ਜੀ, ਅਲਹਮਦੁਲਿਲਾ, ਇਸ ਸਾਲ ਸਾਨੂੰ ਪੂਰਾ ਰਿਕਾਰਡ, ਮੈਂ ਮੇਰੇ ਕੋਲ ਰਿਕਾਰਡ ਜ਼ਰੂਰ ਹੋਏਗਾ ਨਾਜ਼ਰੀਨ, ਲੇਕਿਨ ਜਿਹੜੀਆਂ ਗੋੜੀਆਂ ਜਿਹੜਾ ਨਾ ਜੀ ਸੂਲ ਲੰਮੀ ਲੈ ਜਾਂਦੀਆਂ ਨੇ, ਜਾਂ ਪਹਿਲਾਂ ਗੋੜੀ ਤੇ 11 ਮਹੀਨੇ 11 ਦਿਨਾਂ ਦੇ ਵਿੱਚ ਹੋਣਾ, ਜਿਹੜੀ ਸੂਇਆਂ 'ਚ ਗੋੜੀਆਂ, ਬਰੀਡਰ ਦਾ ਇਸ਼ੂ ਆ ਜਾਂਦਾ, ਖੁਰਾਕ ਦਾ ਇਸ਼ੂ ਆ ਜਾਂਦਾ, ਉਹਨਾਂ ਦੇ ਅੱਗੇ ਪਿੱਛੇ ਥੋੜ੍ਹਾ ਜਿਹਾ ਟਾਈਮ ਪੀਰੀਅਡ ਹੋ ਜਾਂਦਾ ਹੈ, ਉਹਦੇ ਵਿੱਚ ਅਗਰ ਕਿਸੇ ਗੋੜੀ ਇਸ ਹੀਟ 'ਤੇ ਨਹੀਂ ਰਹੀ, ਅਗਲੀ ਹੀਟ 'ਤੇ ਹੈ, ਅਤੇ ਉਹ ਦੱਸਦਾ ਹੈ, ਵੀਡੀਓ ਵਿਖਾਉਂਦਾ ਹੈ ਉਮਰ ਦਰਾਜ਼ ਵਾਲੇ ਘੋੜੇ ਦੀ ਕਿ ਇਹ ਕ੍ਰਾਸ ਕਰਵਾਈ ਹੈ, ਅਤੇ ਉਹਦਾ ਗਵਾਹ ਫਿਰ ਅੱਲਾਹ ਤਾਲਾ ਹੈ। ਨਾਜ਼ਰੀਨ, ਅਸੀਂ ਸਿਰਫ ਇੱਕ ਡੇਟ ਦੇ ਸਕਦੇ ਹਾਂ ਕਿ ਇਸ ਡੇਟ 'ਤੇ ਜਿਹੜਾ ਹੈ ਨਾ ਜੀ, ਉਹ ਜਾਨਵਰ ਬਣਿਆ, ਜਾਨਵਰ ਕਵਰ ਹੋਇਆ ਇਸ ਡੇਟ 'ਤੇ, ਅਤੇ ਅਸੀਂ ਉਹ ਦੇ ਸਕਦੇ ਹਾਂ, ਬਾਈ ਉਮਰ ਦਰਾਜ਼ ਇਹ ਕਹਿ ਰਹੇ ਨੇ। ਅੱਛਾ ਉਮਰ ਦਰਾਜ਼ ਬਾਈ, ਤੁਹਾਡੇ ਜਾਨਵਰ ਦੇ ਬੱਚੇ ਆਉਣੇ ਸ਼ੁਰੂ ਹੋ ਗਏ ਨੇ ਜੀ? ਅਲਹਮਦੁਲਿਲਾ, ਕਿਸ ਕਿਸ ਜਗ੍ਹਾ 'ਤੇ ਨੇ ਜੀ? ਇਹਦਾ ਪਹਿਲਾ, ਸਭ ਤੋਂ ਪਹਿਲਾ ਬੱਚਾ ਬੋਜੀਆਂ ਸ਼ਰੀਫ ਆਇਆ ਹੈ। ਅੱਛਾ ਜੀ, ਜਿਹੜਾ ਮੈਂ ਕ੍ਰਾਸ ਕਰਾਇਆ ਹੈ, ਠੀਕ ਹੈ। ਔਰ ਇਸ ਤੋਂ ਪਹਿਲੇ ਬੱਚੇ ਦੀਪਾਲਪੁਰ ਵੀ ਐਂਡ ਸੈਯਦ ਹਸਨੈਨ ਸ਼ਾਹ, ਹਸਨੈਨ ਸ਼ਾਹ। ਅੱਛਾ, ਉਹ ਬੱਚਿਆਂ ਦੀ ਕੀ ਖੂਬੀ ਹੁੰਦੀ ਹੈ? ਕੰਨ ਕਨੋਤੀਆਂ ਖੋਰ ਜਾਂ ਸੀਨਾ ਵਾਹ, ਗਰਦਨ ਬਹੁਤ ਅੱਛੀ ਆ ਰਹੀ ਹੈ, ਰੰਗ ਬਹੁਤ ਅੱਛੇ ਆ ਰਹੇ ਹਨ। ਰੰਗ ਕਿਹੜੇ ਚ ਬਰੀਡ ਦੇ ਰਿਹਾ ਜ਼ਿਆਦਾ ਜੀ? ਜ਼ਿਆਦਾਤਰ ਤੁਸੀਂ ਕਹਿ ਸਕਦੇ ਹੋ 100 ਵਿੱਚੋਂ 90% ਨੁਕਰੇ ਬੱਚੇ ਆ ਰਹੇ ਹਨ, ਨੁਕਰਾ ਹੁੰਦਾ ਸਹੀ ਜੀ। ਔਰ ਉਸ ਤੋਂ ਬਾਅਦ ਫਿਰ 5 ਕਲਿਆਣ, ਲੇਕਿਨ ਅਲਹਮਦੁਲਿਲਾ ਕੋਈ ਹੁੰਦਾ ਨਾ ਨੁਕਸ, ਅੱਖਾਂ ਦਾ, ਦੁਗਾੜੇ ਦਾ, ਜਾਂ ਜੋ ਵੀ ਇੱਕ ਨੁਕਸ ਹੁੰਦਾ ਨਾ ਜਿਹਨੂੰ ਤਾਜ਼ੀਦਾਰ ਲੋਕ
ਨੁਕਸ ਗਿਣਦੇ ਨੇ ਉਹ ਅੱਜ ਤੱਕ ਮੇਰੇ ਬੱਚੇ ਵਿੱਚ ਨਹੀਂ ਆਇਆ ਅਲਹਮਦੁਲਿਲਾ ਮੈਂ ਦਾਅਵੇ ਨਾਲ ਕਹਿ ਸਕਦਾ ਅੱਛਾ ਖੁਦਾ ਨਾ ਖਾਸਤਾ ਕਿਉਂਕਿ ਤੁਹਾਡੇ ਕੋਲ ਘੋੜੇ ਤੋਂ ਇਲਾਵਾ ਕਾਫੀ ਗੋੜੀਆਂ ਵੀ ਅੰਦਰ ਖੜੀਆਂ ਨੇ ਮਾਸ਼ਾਅੱਲਾ ਕਿਸੇ ਜਾਨਵਰ ਨੂੰ ਕੋਈ ਮਸਲਾ ਆਉਂਦਾ ਤੇ ਟ੍ਰੀਟਮੈਂਟ ਖੁਦ ਕਰਦੇ ਹੋ ਜਾਂ ਕੋਈ ਬੰਦਾ ਹਾਇਰ ਕੀਤਾ ਹੋਇਆ ਜੀ ਸਾਡੇ ਕੋਲ ਇੱਕ ਡਾਕਟਰ ਹੈ ਜੀ ਕਿਹੜੇ ਡਾਕਟਰ ਸਾਹਿਬ ਨੇ ਡਾਕਟਰ ਇਫਤਖਾਰ ਹਨ ਬੰਗਲਾ ਮੇਰਾ ਤੋਂ ਕਰਦੇ ਨੇ ਜੀ ਠੀਕ ਹੋ ਗਿਆ ਜੀ ਅੱਛਾ ਬਾਜ਼ ਔਕਾਤ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਚੀਜ਼ ਜਾਂਦੀ ਹੈ ਕਿ ਜੀ ਫਲਾਂ ਘੋੜੇ ਕੋਲ ਮੀਟਿੰਗ ਜ਼ਿਆਦਾ ਹੈ ਕਵਰਿੰਗ ਜ਼ਿਆਦਾ ਦੇ ਰਿਹਾ ਹੈ ਜੀ ਜੀ ਤੇ ਉਹਦੀਆਂ ਘੋੜੀਆਂ ਨਹੀਂ ਰਹਿੰਦੀਆਂ ਆਉਣਗੀਆਂ ਜੀ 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 ਠੀਕ ਹੈ ਜੀ ਲੋਕ ਗੱਲਾਂ ਕਰਦੇ ਨੇ ਕਿ ਜੀ ਉਹਦੀ ਘੋੜੀ ਨਹੀਂ ਰਹਿੰਦੀ ਜਾਂ ਡਾਊਟ ਆ ਜਾਂਦਾ ਜ਼ਿਹਨ ਜੀ ਜੀ ਤੇ ਉਹਦੇ ਵਿੱਚ ਤੁਹਾਡੇ ਕੋਲ ਕੀ ਫੀਡਬੈਕ ਹੈ ਇੰਨੀਆਂ ਘੋੜੀਆਂ ਤੁਹਾਡੇ ਕੋਲ ਹਿਸਟਰੀ ਪਈ ਹੈ ਕਿ ਕਿੰਨੀਆਂ ਘੋੜੀਆਂ 100 ਚੋਂ ਕਿੰਨੇ ਪਰਸੈਂਟ ਕਨਸੀਵ ਕੀਤਾ ਤੇ ਕਿੰਨੇ ਪਰਸੈਂਟ ਰਿਪੀਟ ਹੋਈਆਂ ਨੇ ਬਾਈ ਤਲਾ ਘੋੜੀ ਨਾ ਰਹਿਣੇ ਦੀ ਵਜ੍ਹਾ ਹੀ ਹੀਟ ਹੁੰਦੀ ਹੈ ਮਤਲਬ ਇੱਕ ਬਰਾਬਰ ਹੀਟ ਨਹੀਂ ਹੁੰਦੀ ਕੁਝ ਜਿਹੜੇ ਅੱਛੇ ਤਾਜ਼ੀਦਾਰ ਹਨ ਔਰ ਪੁਰਾਣੇ ਤਾਜ਼ੀਦਾਰ ਹਨ ਉਹ ਬੜੇ ਕਾਬਿਲ ਹੁੰਦੇ ਹਨ ਉਹ ਗੁੜੀਆਂ ਨੂੰ ਨਾ ਗੁੜਿਆਂ ਦੇ ਨਾਲ ਇੱਕ ਹੀਟ ਚੈੱਕ ਰਹਿੰਦੇ ਰਹਿੰਦੇ ਹਨ ਜਦੋਂ ਬਿਲਕੁਲ ਗੁੜੀ ਤਿਆਰ ਹੋ ਜਾਂਦੀ ਹੈ ਉਸ ਟਾਈਮ ਉਹ ਡਾਲੇ 'ਚ ਪਾ ਕੇ ਲੈ ਆਉਂਦੇ ਹਨ ਗੁੜਾ ਕ੍ਰਾਸ ਹੋ ਜਾਂਦਾ ਹੈ ਅਤੇ ਕੁਝ ਐਸੇ ਤਾਜ਼ੀਦਾਰ ਹੁੰਦੇ ਹਨ ਮੇਰੇ ਬੜੇ ਅੱਛੇ ਦੋਸਤ ਵੀ ਹਨ ਉਹ ਮਿਸਾਲ ਦਿੰਦੇ ਹਨ ਕਿ ਮੈਂ ਇਹਨਾਂ ਦਾ ਨਾਂ ਨਹੀਂ ਲੈ ਸਕਦਾ ਵੀ ਜੀ ਗੋੜੀ ਥੋੜੀ ਜਿਹੀ ਐਵੇਂ ਪੁੱਛਲ ਚਾਹਣਾ ਤਾਂ ਮੈਂ ਆਖਣਾ ਆ ਗੋੜੀ ਹੀਟ ਤੇ ਚਲੋ ਗੋੜੇ ਤੇ ਠੀਕ ਹੈ ਜਿਹੜੇ ਕਾਲੇ ਪਾਉਂਦੇ ਕਾਲੇ ਪਾਉਂਦੇ ਹਨ ਉਹ ਜੀ ਐਂਡ ਤੇ ਨਤੀਜਾ ਕੀ ਨਿਕਲਣਾ ਗੋੜੀ ਖਾਲੀ ਨਿਕਲਣੀ ਠੀਕ ਹੈ ਤੇ ਅਗਰ ਮੇਰੇ ਤਜਰਬੇ ਦੇ ਮੁਤਾਬਿਕ ਗੋੜੀ ਨੂੰ ਅੱਛੀ ਤਰੀਕੇ ਤਿਆਰ ਕੀਤਾ ਜਾਵੇ ਜਾਂ ਉਹਦਾ ਅਲਟਰਾਸਾਊਂਡ ਕਰਵਾ ਲਿਆ ਜਾਵੇ ਤਾਂ ਕਿ ਐਕੂਰੇਟ ਟਾਈਮ ਮਿਲ ਜਾਵੇ ਜੀ ਪਤਾ ਲੱਗ ਜਾਵੇ ਇਨਫੈਕਸ਼ਨ ਹੈ ਕੀ ਹੈ ਹਾਂਜੀ ਅੱਛਾ ਤੇ ਜਾਂ ਫਿਰ ਸਾਡੇ ਕਿਉਂਕਿ ਦੇਸੀ ਬੰਦੇ ਨਾਲ ਜਿਹੜੇ ਦੇਸੀ ਮਾਹੌਲ ਹਨ ਇਹ ਡਾਕਟਰਾਂ ਤੋਂ ਫੀਸ ਤੋਂ ਵੀ ਚੱਲਦੇ ਹਨ ਸੋ ਮਾਮਲਾ ਹੁੰਦੇ ਹਨ ਇਹ ਫਿਰ ਨਾ ਗੋੜਿਆਂ ਨੂੰ ਚੈੱਕ ਕਰਾਉਣਾ ਜ਼ਰੂਰੀ ਹੈ ਕਈ ਐਸੇ ਮੇਰੇ ਪਿਆਰੇ ਦੋਸਤ ਨੂੰ ਲੈ ਆਉਂਦੇ ਹਨ ਗੁੜੀਆਂ ਦੇ ਮੂੰਹ ਨਾ ਮੂੰਹ ਲਾਈਦਾ ਜੀ ਜਦੋਂ ਗੋੜੀ ਤਿਆਰ ਹੋ ਜਾਂਦੀ ਹੈ ਗੋੜੀ ਤਾਰ ਬਣਦੀ ਹੈ ਖੁੱਚ ਨਿਵਾਉਂਦੀ ਹੈ ਉਸ ਟਾਈਮ ਗੋੜਾ ਕ੍ਰਾਸ ਕਰਨਾ ਚਾਹੀਦਾ ਹੈ ਤਾਂ ਕਿ ਉਹ ਹੀਟ ਚ ਆ ਜਾਂਦੀਆਂ ਹਨ ਗੋੜਾ ਕ੍ਰਾਸ ਹੋ ਜਾਂਦਾ ਹੈ ਉਹ ਗੋੜੀ ਦੇ ਅੰਦਰ ਮਾਰੀ ਹੁੰਦੀ ਹੈ ਜਾਂ ਰੇਸ਼ਾ ਵਗੈਰਾ ਹੁੰਦਾ ਇਨਫੈਕਸ਼ਨ ਵਗੈਰਾ ਹੋ ਗਈ ਜੀ ਹਾਂਜੀ ਤੇ ਉਸ ਵਜ੍ਹਾ ਤੋਂ ਗੋੜੀਆਂ ਨਹੀਂ ਠਹਿਰਦੀਆਂ ਇਹਦੇ 'ਚ ਤੁਸੀਂ ਮੇਰਾ ਹੀ ਗੋੜਾ ਨਹੀਂ ਪਾਕਿਸਤਾਨ ਦਾ ਜਿਹੜਾ ਗੋੜਾ ਵੀ ਮਿਲਾਓਗੇ ਗੋੜੀ ਨਾ ਠੀਕ ਹੋਵੇਗੀ ਗੋੜਾ ਗੋੜੀ ਨਹੀਂ ਠਹਿਰੇਗੀ ਬਿਲਕੁਲ ਸਹੀ ਗੋੜੀ ਦਾ ਸਾਫ ਸੁਥਰਾ ਹੀਟ ਹੋਣੀ ਉਹ ਬਿਲਕੁਲ ਜ਼ਰੂਰੀ ਹੈ ਜੀ ਠੀਕ ਹੋ ਗਿਆ ਜੀ ਅੱਛਾ ਅਗਰ ਇਹਦੀ ਮੀਟਿੰਗ ਫੀਸ ਲੈ ਆਵੀਏ ਜੀ ਜੀ ਤੇ ਇਹਦੀ ਫੀਸ ਕੀ ਹੈ ਇਹਦੀ ਫੀਸ ਸਰ 10,000 ਰੁਪਇਆ ਠੀਕ ਹੋ ਗਿਆ ਜੀ ਇੱਕ ਬੰਦਾ ਲੈਂਡ ਕਰੂਜ਼ਰ ਤੇ ਆਉਂਦਾ ਹੈ ਉਹਨੂੰ 10,000 ਦਾ ਕੋਈ ਮਸਲਾ ਨਹੀਂ ਲੇਕਿਨ ਇੱਕ ਗਰੀਬ ਹੈ ਉਹਦੇ ਕੋਲ ਬਹੁਤ ਕਮਾਲ ਲਾਈਨ ਦੀ ਗੋੜੀ ਖੜੀ ਹੈ ਜੀ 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 ਤੇ ਉਹਦੇ ਵਾਸਤੇ ਕੀ ਹੋਏਗਾ ਉਹਦੇ ਵਾਸਤੇ ਸਰ ਮੇਰੀ ਮਿਸਾਲ ਲੋਕਾਂ ਵਾਸਤੇ ਇਹ ਸ਼ਾਇਦ ਤੁਹਾਡਾ ਇਲਾਕੇ ਤੁਹਾਨੂੰ ਪਤਾ ਹੋਵੇ ਕਿ ਉਮਰ ਦਰਾਜ਼ ਕੰਪਰੋਮਾਈਜ਼ ਲੋਕਾਂ ਨਾਲ ਕਰਦਾ ਹੈ ਜੀ ਠੀਕ ਹੋ ਗਿਆ ਠੀਕ ਹੈ ਅਲਹਮਦੁਲਿਲਾ ਮੇਰਾ ਕੋਸ਼ਿਸ਼ ਹੁੰਦੀ ਹੈ ਕਿ ਹਰ ਇਨਸਾਨ ਨੂੰ ਹਰ ਦੋਸਤ ਨੂੰ ਕੰਪਰੋਮਾਈਜ਼ ਜ਼ਰੂਰੀ ਹੈ ਠੀਕ ਹੋ ਗਿਆ ਹਾਂ ਗਰੀਬਾਂ ਵਾਸਤੇ ਮੈਂ ਅਕਸਰ ਗੋੜਾ ਫਰੀ ਵੀ ਮਿਲਾ ਦਿੰਦਾ ਕੋਈ ਐਸੀ ਫੀਸ ਨਹੀਂ ਹੈ ਮੇਰੇ ਔਰ ਜਿਹੜੇ ਲੋਕਾਂ ਕੋਲ ਤੁਸੀਂ ਫੀਸ ਲੈਂਦੇ ਹੋ ਅਗਰ ਗੋੜੀ ਖਾਲੀ ਜਾਂਦੀ ਹੈ ਤੇ 21 ਦਿਨ ਦਾ ਜੰਪ ਹੁੰਦਾ ਹੈ ਜਾਂ 2.5 ਮਹੀਨੇ ਦੇ ਵਿੱਚ ਜੰਪ ਹੁੰਦਾ ਹੈ ਸਰ ਬਾਜ਼ ਔਕਾਤ ਦੋਸਤ ਐਸੇ ਹੁੰਦੇ ਨੇ ਉਹ ਤਿੰਨਾਂ ਮਹੀਨਿਆਂ ਬਾਅਦ ਚੈੱਕ ਕਰਾਉਂਦੇ ਨੇ ਜਦੋਂ ਅਗਰ ਮੇਰੇ ਗੋੜੇ ਤੋਂ ਖਾਲੀ ਨਿਕਲਦੀ ਹੈ ਦੂਸਰੀ ਦਫਾ ਮੈਂ ਗੋੜੀ ਫਰੀ ਮਿਲਾ ਦਿੰਦਾ ਬਗੈਰ ਫੀਸ ਤੋਂ ਠੀਕ ਹੋ ਗਿਆ ਜੀ ਠੀਕ ਹੋ ਗਿਆ ਜਿਹੜੇ ਲੋਕ ਦੂਰ ਦਰਾਜ ਦੇ ਏਰੀਆ ਦੇ ਵਿੱਚੋਂ ਆਉਂਦੇ ਨੇ ਮਤਲਬ ਗੁਜਰਾਤ ਵਿੱਚੋਂ ਆ ਗਏ ਠੀਕ ਹੈ ਜੀ ਮੁਲਤਾਨ ਸਾਈਡ ਤੋਂ ਆ ਗਏ ਕਿਉਂਕਿ ਲੋਕ ਚਾਹੁੰਦੇ ਨੇ ਕਿ ਅੱਛੀ ਲਾਈਨ ਹੋਵੇ ਉਹਨਾਂ ਕੋਲ ਉਹਨਾਂ ਕੋਲ ਰਿਆਇਸ਼ ਦਾ ਬੰਦੋਬਸਤ ਨਹੀਂ ਹੁੰਦਾ ਔਰ ਕੁਝ ਲੋਕ ਚਾਹੁੰਦੇ ਨੇ ਕਿ ਸਾਨੂੰ ਦੋ ਟੱਪ ਮਿਲਣ ਜੀ ਜੀ ਮੈਂ ਸੁਜੈਸਟ ਕਰਨਾ ਐਜ਼ ਅ ਫਾਰਮਰ ਕਿ ਦੋ ਟੱਪ ਇੱਕ ਟਾਈਮ ਵਿੱਚ ਨਹੀਂ ਲਵਾਉਣੇ ਚਾਹੀਦੇ ਕੋਈ ਫਾਇਦਾ ਨਹੀਂ ਹੈ ਕੋਈ ਫਾਇਦਾ ਨਹੀਂ ਜੀ ਤੇ ਜਦੋਂ ਅਗਰ ਤੁਸੀਂ ਟੱਪ ਲਵਾਉਣਾ ਹੈ ਤੇ ਉਹ 12 ਘੰਟੇ ਤੋਂ ਬਾਅਦ ਜਾਂ 36 ਘੰਟੇ ਤੋਂ ਬਾਅਦ ਦਿਵਾਓ ਤੇ ਕਿਆ ਕੋਈ ਐਸਾ ਬੰਦੋਬਸਤ ਹੈ ਬਿਲਕੁਲ ਸਾਡੇ ਕੋਲ ਜਾਂ ਤੁਸੀਂ ਐਜ਼ ਅ ਡੇਰਾਦਾਰ ਹੋਣ ਦੇ ਨਾਤੇ ਉਹਨੂੰ ਰਿਆਇਸ਼ ਦਿਓਗੇ ਬਿਲਕੁਲ ਸਾਡੇ ਕੋਲ ਗੋੜੀਆਂ ਵਾਸਤੇ ਪੱਠੇ ਵੀ ਮੌਜੂਦ ਹਨ ਜੀ ਰਿਆਇਸ਼ ਵੀ ਖਾਣਾ ਵੀ ਉਹ ਜਿੰਨੇ ਮਤਲਬ ਇੱਕ ਦਿਨ ਦੋ ਦਿਨ ਗੋੜੀ ਰੱਖਣਾ ਚਾਹੇ ਰੱਖ ਸਕਦਾ ਇਹਦੇ 'ਚ ਕੋਈ ਐਸਾ ਮਸਲਾ ਅੱਛਾ ਇੱਕ ਚੀਜ਼ ਹੋਰ ਨਾਲ ਐਡ ਕਰਦਾ ਜਾਵਾਂ ਕਿ ਅਗਰ ਕੋਈ ਐਸੀ ਡਾਕਟਰ ਦੀ ਓਪਰਚੁਨਿਟੀ ਹੈ ਕਿ ਬੰਦਾ ਬਾਹਰੋਂ ਚੈੱਕ ਨਹੀਂ ਕਰਵਾਉਂਦਾ ਤਾਂ ਤੁਹਾਡੇ ਕੋਲ ਆ ਜਾਵੇ ਤੁਸੀਂ ਡਾਕਟਰ ਨੂੰ ਵੀ ਬੁਲਾ ਕੇ ਚੈੱਕ ਕਰਵਾ ਸਕਦੇ ਜੀ ਜੀ ਸਾਡੇ ਕੋਲ ਡਾਕਟਰ ਯਾਸਰ ਵੀ ਮੌਜੂਦ ਹੈ ਅਲਟਰਾਸਾਊਂਡ ਲਈ ਬਿਲਕੁਲ ਅਗਰ ਕੋਈ ਦੋਸਤ ਅਬਾਬ ਗੋੜੀ ਦਾ ਮਤਲਬ ਚੈੱਕ ਕਰਾ ਕੇ ਮਿਲਾਉਣਾ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਬੜੀ ਮੁਹੱਬਤ ਕਰਦੇ ਹਨ ਉਹ ਬਿਲਕੁਲ ਸਾਡੇ ਨਾਲ ਟਾਈਮ ਟੇਬਲ ਸ਼ਡਿਊਲ ਬਣਾ ਲੈਂਦੇ ਹਨ ਉਹ ਆ ਜਾਂਦੇ ਹਨ ਫਿਰ ਚੈੱਕ ਕਰਾ ਕੇ ਉਸ ਤੋਂ ਬਾਅਦ ਵੀ ਅਸੀਂ ਗੋੜੀ ਮਿਲਾਉਂਦੇ ਹਾਂ ਅਗਰ ਕੁਝ ਲੋਕ ਇਲਾਕੇ ਵਾਈਜ਼ ਮਿਲਾਉਣਾ ਚਾਹੇ ਉਹ ਡਾਕਟਰ ਇਫਤਖਾਰ ਸਾਹਿਬ ਹਨ ਬਿਲਕੁਲ ਉਹ ਹੱਥ ਕਰਕੇ ਆਪਣੇ ਤਰੀਕੇ ਨਾਲ ਉਹ ਵੀ ਮਿਲਾਉਂਦੇ ਹਨ ਜੀ ਜੀ ਤਮਾਮ ਦੋਸਤਾਂ ਲਈ ਕਿ ਇੱਕ ਖੁਸ਼ਖਬਰੀ ਵੀ ਦਿੰਦੇ ਜਾਵੀਏ ਕਿ ਜਿਨ੍ਹਾਂ ਗੋੜੀਆਂ ਨੂੰ ਔਲਾ ਆਉਂਦਾ ਹੈ ਬਾਜ਼ ਔਕਾਤ ਬੱਚੇ ਉਲਟੇ ਹੁੰਦੇ ਨੇ ਠੀਕ ਹੈ ਜੀ ਉਹਨਾਂ ਦਾ ਸੂਵਣ ਦੇ ਜਿਹੜੇ ਨੇ ਜੀ ਮਸਾਇਲ ਬਹੁਤ ਜ਼ਿਆਦਾ ਹੁੰਦੇ ਨੇ ਉਹਦੇ ਵਿੱਚ ਸਾਡੇ ਕੋਲ ਇੱਕ ਓਪਰਚੁਨਿਟੀ ਹੈ ਤਮਾਮ ਦੋਸਤਾਂ ਲਈ ਠੀਕ ਹੈ ਜੀ ਕਿ ਜਿਹੜੇ ਬੰਦੇ ਦੀ ਗੋੜੀ ਨੂੰ 11 ਮਹੀਨੇ ਹੋ ਗਏ ਨੇ ਔਰ ਅਸੀਂ ਉਹਨੂੰ ਉਹਦਾ ਟਾਈਮ ਪੂਰਾ ਹੋ ਗਿਆ ਬੱਚਾ ਡਿਵੈਲਪ ਹੋ ਚੁੱਕਿਆ ਹੈ
पूरे पाकिस्तान दे विच कि असी उन्हूं मसनूई तरीके नाल डिलीवरी करवा के घोड़ी दी देवांगे। ठीक है जी, ये पूरे पाकिस्तान दे विच है, लेकिन सानू पहले वो जिहड़ा ना जी टोटल साडा प्रोसीजर फॉलो करना पएगा, उहदे विच तुहानू साडे कोल टाइम लैणा पएगा, साडे डॉक्टर जिहड़े वैटनेरियन दा पैनल है उन्हां कोल टाइम लैणा पैणा है। उहदे लई अगर कोई बंदे नूं जरूरत होवे मेरे नंबर ते कॉल करो, मैं तुहानू उह सारी गाइडलाइन देवांगा ते वह मसले भी सॉल्व होणगे जिहड़े कि एक बहुत टॉप द ब्रीडर क्रॉस करवा के एंड ते आ के बच्चा साडा जिहड़ा ना जी लॉस हो जांदा है। उहदे वास्ते साडियां खिदमात जिहड़ियां ने जी वह पूरे पाकिस्तान दे शायकीन लई हाजिर खिदमत ने। क्या तुसी इस तू नेक्स्ट स्टेप ले भी कोई ब्रीडर तैयार कर रहे हो? तुसी समझ दो कि इस नू भी तुसी स्टेप वाइज अगे ले जाओगे? इंशाल्लाह साडे कोल एक होर ब्रीडर तैयार हो रहा है जिहड़ा इंशाल्लाह 2 साल बाद अल्लाह पाक दे हुक्म नाल ब्रीड देवेगा। 2 साल बाद उहदी कितनी उम्र हो जाएगी जी ब्रीडर दी? ओ जी इस टाइम तकरीबन 6 महीने दा हो गया जी, 6 महीने दा। 2 साल बाद 30 महीने दा 2.5 साल दा हो जाएगा इंशाल्लाह। लवा साडी कोशिश यही होवेगी लवा ब्रीडर तैयार रखांगे, बुड्ढे छुड्डे नहीं होणे जी। नाजरीन उम्मीद है अज का तुहानू जिहड़ा ना जी ब्रीडर के हवाले नाल डिस्कशन सारे दोस्तों नू पसंद आई होएगी। अल्लाह ताला इन्हां दे शौक दे विच बरकतां देवे और अल्लाह ताला तुहानू तमाम दोस्तों नू शौक डिवेलप करन दी ते आसानियां पैदा करन दी तौफीक देवे। इहदे नाल ही तमाम दोस्तों कोल इजाजत चाहवांगे, राय साहब कोल इजाजत चाहवांगे। अस्सलामु अलैकुम व रहमतुल्लाहि व बरकातुहू।